ਅੱਗੇ ਲੱਗ ਕੇ ਭੱਜਦੇ ਇਹ ਜੋ ਨੌਜਵਾਨ ਨਜ਼ਰ ਆ ਰਹੇ ਨੇ, ਦਰਅਸਲ ਇਹ ਸੜਕ ਦੇ ਵਿਚਾਲੇ ਖਰੂਦ ਮਚਾ ਰਹੇ ਸਨ। ਨਵੇਂ ਸਾਲ ਦਾ ਜਸ਼ਨ ਮਨਾਉਂਦਿਆਂ ਸੜਕ ਵਿਚਾਲੇ ਗੱਡੀ ਰੋਕ ਲਈ ਅਤੇ ਪਿੱਛੇ ਵੱਡਾ ਜਾਮ ਲੱਗ ਗਿਆ। ਸੜਕ ਦੇ ਵਿਚਕਾਰ ਹੀ ਇਹ ਗੱਡੀ ਰੋਕ ਕੇ ਖਰੂਦ ਮਚਾਉਂਦੇ ਰਹੇ, ਜਿਸ ਤੋਂ ਬਾਅਦ ਪੁਲਿਸ ਪਹੁੰਚੀ ਤੇ ਪੁਲਿਸ ਦੇ ਅੱਗੇ ਲੱਗ ਕੇ ਫਿਰ ਦੌੜੇ ਨੇ। ਪੁਲਿਸ ਦੇ ਵੱਲੋਂ ਵੀ ਇਹਨਾਂ ਦੇ ਨਵੇਂ ਸਾਲ ਦੇ ਜਸ਼ਨ ਦੇ ਵਿੱਚ ਡੰਡਿਆਂ ਦੇ ਨਾਲ ਇਹਨਾਂ ਦੀ ਛਿੱਤਰ ਪਰੇਡ ਕੀਤੀ ਗਈ ਤੇ ਫਿਰ ਇਹਨਾਂ ਨੂੰ ਥਾਣੇ ਲਿਜਾਇਆ ਗਿਆ। ਇਹ ਤਸਵੀਰਾਂ ਯਮੁਨਾ ਨਗਰ ਦੀਆਂ ਨੇ, ਜਿੱਥੇ ਯਮੁਨਾ ਨਗਰ ਦੇ ਵਿੱਚ ਹੀ ਇਹਨਾਂ ਨੌਜਵਾਨਾਂ ਦੇ ਵੱਲੋਂ ਸੜਕ ਦੇ ਵਿਚਾਲੇ ਹੀ ਗੱਡੀ ਰੋਕ ਕੇ ਖਰੂਦ ਮਚਾਇਆ ਜਾ ਰਿਹਾ ਸੀ। ਨਵੇਂ ਸਾਲ ਦਾ ਜਸ਼ਨ ਮਨਾ ਰਹੇ ਸੀ, ਜਿਸ ਕਰਕੇ ਪਿੱਛੇ ਲੰਬਾ ਜਾਮ ਲੱਗ ਗਿਆ, ਗੱਡੀਆਂ ਰੁਕ ਗਈਆਂ ਤੇ ਰਾਹਗੀਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚੀ ਤਾਂ ਫਿਰ ਇਹ ਸਾਰੇ ਹੀ ਹੁੱਲੜਬਾਜ਼ ਪੁਲਿਸ ਦੇ ਅੱਗੇ ਲੱਗ ਕੇ ਦੌੜੇ। ਡੰਡਿਆਂ ਦੇ ਨਾਲ ਇਹਨਾਂ ਦੀ ਛਿੱਤਰ ਪਰੇਡ ਕੀਤੀ ਗਈ। ਨਵੇਂ ਸਾਲ ਦੀ ਸ਼ੁਰੂਆਤ ਹੀ ਪੁਲਿਸ ਦੇ ਡੰਡਿਆਂ ਨਾਲ ਹੋ ਗਈ ਅਤੇ ਫਿਰ ਪੁਲਿਸ ਦੇ ਵੱਲੋਂ ਇਹਨਾਂ ਨੂੰ ਥਾਣੇ ਵਿੱਚ ਬੰਦ ਕਰ ਦਿੱਤਾ ਗਿਆ। ਤਸਵੀਰਾਂ ਦੇ ਵਿੱਚ ਪੁਲਿਸ ਦੇ ਅੱਗੇ ਲੱਗ ਕੇ ਭੱਜਦੇ ਇਹ ਜੋ ਨੌਜਵਾਨ ਨਜ਼ਰ ਆ ਰਹੇ ਨੇ, ਦਰਅਸਲ ਇਹ ਸੜਕ ਦੇ ਵਿਚਾਲੇ ਖਰੂਦ ਮਚਾ ਰਹੇ ਸਨ। ਨਵੇਂ ਸਾਲ ਦਾ ਜਸ਼ਨ ਮਨਾਉਂਦਿਆਂ ਸੜਕ ਵਿਚਾਲੇ ਗੱਡੀ ਰੋਕ ਲਈ ਅਤੇ ਪਿੱਛੇ ਵੱਡਾ ਜਾਮ ਲੱਗ ਗਿਆ। ਸੜਕ ਦੇ ਵਿਚਕਾਰ ਹੀ ਇਹ ਗੱਡੀ ਰੋਕ ਕੇ ਖਰੂਦ ਮਚਾਉਂਦੇ ਰਹੇ, ਜਿਸ ਤੋਂ ਬਾਅਦ ਪੁਲਿਸ ਪਹੁੰਚੀ ਤੇ ਪੁਲਿਸ ਦੇ ਅੱਗੇ ਲੱਗ ਕੇ ਫਿਰ ਦੌੜੇ ਨੇ। ਪੁਲਿਸ ਦੇ ਵੱਲੋਂ ਵੀ ਇਹਨਾਂ ਦੇ ਨਵੇਂ ਸਾਲ ਦੇ ਜਸ਼ਨ ਦੇ ਵਿੱਚ ਡੰਡਿਆਂ ਦੇ ਨਾਲ ਇਹਨਾਂ ਦੀ ਛਿੱਤਰ ਪਰੇਡ ਕੀਤੀ ਗਈ ਤੇ ਫਿਰ ਇਹਨਾਂ ਨੂੰ ਥਾਣੇ ਲਿਜਾਇਆ ਗਿਆ। ਇਹ ਤਸਵੀਰਾਂ ਯਮੁਨਾ ਨਗਰ ਦੀਆਂ ਨੇ, ਜਿੱਥੇ ਯਮੁਨਾ ਨਗਰ ਦੇ ਵਿੱਚ ਹੀ ਇਹਨਾਂ ਨੌਜਵਾਨਾਂ ਦੇ ਵੱਲੋਂ ਸੜਕ ਦੇ ਵਿਚਾਲੇ ਹੀ ਗੱਡੀ ਰੋਕ ਕੇ ਖਰੂਦ ਮਚਾਇਆ ਜਾ ਰਿਹਾ ਸੀ। ਨਵੇਂ ਸਾਲ ਦਾ ਜਸ਼ਨ ਮਨਾ ਰਹੇ ਸੀ, ਜਿਸ ਕਰਕੇ ਪਿੱਛੇ ਲੰਬਾ ਜਾਮ ਲੱਗ ਗਿਆ, ਗੱਡੀਆਂ ਰੁਕ ਗਈਆਂ ਤੇ ਰਾਹਗੀਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚੀ ਤਾਂ ਫਿਰ ਇਹ ਸਾਰੇ ਹੀ ਹੁੱਲੜਬਾਜ਼ ਪੁਲਿਸ ਦੇ ਅੱਗੇ ਲੱਗ ਕੇ ਦੌੜੇ। ਡੰਡਿਆਂ ਦੇ ਨਾਲ ਇਹਨਾਂ ਦੀ ਛਿੱਤਰ ਪਰੇਡ ਕੀਤੀ ਗਈ। ਨਵੇਂ ਸਾਲ ਦੀ ਸ਼ੁਰੂਆਤ ਹੀ ਪੁਲਿਸ ਦੇ ਡੰਡਿਆਂ ਨਾਲ ਹੋ ਗਈ ਅਤੇ ਫਿਰ ਪੁਲਿਸ ਦੇ ਵੱਲੋਂ ਇਹਨਾਂ ਨੂੰ ਥਾਣੇ ਵਿੱਚ ਬੰਦ ਕਰ ਦਿੱਤਾ ਗਿਆ। ਤਸਵੀਰਾਂ ਦੇ ਵਿੱਚ ਪੁਲਿਸ ਦੇ ਅੱਗੇ ਲੱਗ ਕੇ ਭੱਜਦੇ ਇਹ ਜੋ ਨੌਜਵਾਨ ਨਜ਼ਰ ਆ ਰਹੇ ਨੇ, ਦਰਅਸਲ ਇਹ ਸੜਕ ਦੇ ਵਿਚਾਲੇ ਖਰੂਦ ਮਚਾ ਰਹੇ ਸਨ। ਨਵੇਂ ਸਾਲ ਦਾ ਜਸ਼ਨ ਮਨਾਉਂਦਿਆਂ ਸੜਕ ਵਿਚਾਲੇ ਗੱਡੀ ਰੋਕ ਲਈ ਅਤੇ ਪਿੱਛੇ ਵੱਡਾ ਜਾਮ ਲੱਗ ਗਿਆ। ਸੜਕ ਦੇ ਵਿਚਕਾਰ ਹੀ ਇਹ ਗੱਡੀ ਰੋਕ ਕੇ ਖਰੂਦ ਮਚਾਉਂਦੇ ਰਹੇ, ਜਿਸ ਤੋਂ ਬਾਅਦ ਪੁਲਿਸ ਪਹੁੰਚੀ ਤੇ ਪੁਲਿਸ ਦੇ ਅੱਗੇ ਲੱਗ ਕੇ ਫਿਰ ਦੌੜੇ ਨੇ। ਪੁਲਿਸ ਦੇ ਵੱਲੋਂ ਵੀ ਇਹਨਾਂ ਦੇ ਨਵੇਂ ਸਾਲ ਦੇ ਜਸ਼ਨ ਦੇ ਵਿੱਚ ਡੰਡਿਆਂ ਦੇ ਨਾਲ ਇਹਨਾਂ ਦੀ ਛਿੱਤਰ ਪਰੇਡ ਕੀਤੀ ਗਈ ਤੇ ਫਿਰ ਇਹਨਾਂ ਨੂੰ ਥਾਣੇ ਲਿਜਾਇਆ ਗਿਆ। ਇਹ ਤਸਵੀਰਾਂ ਯਮੁਨਾ ਨਗਰ ਦੀਆਂ ਨੇ, ਜਿੱਥੇ ਯਮੁਨਾ ਨਗਰ ਦੇ ਵਿੱਚ ਹੀ ਇਹਨਾਂ ਨੌਜਵਾਨਾਂ ਦੇ ਵੱਲੋਂ ਸੜਕ ਦੇ ਵਿਚਾਲੇ ਹੀ ਗੱਡੀ ਰੋਕ ਕੇ ਖਰੂਦ ਮਚਾਇਆ ਜਾ ਰਿਹਾ ਸੀ। ਨਵੇਂ ਸਾਲ ਦਾ ਜਸ਼ਨ ਮਨਾ ਰਹੇ ਸੀ, ਜਿਸ ਕਰਕੇ ਪਿੱਛੇ ਲੰਬਾ ਜਾਮ ਲੱਗ ਗਿਆ, ਗੱਡੀਆਂ ਰੁਕ ਗਈਆਂ ਤੇ ਰਾਹਗੀਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚੀ ਤਾਂ ਫਿਰ ਇਹ ਸਾਰੇ ਹੀ ਹੁੱਲੜਬਾਜ਼ ਪੁਲਿਸ ਦੇ ਅੱਗੇ ਲੱਗ ਕੇ ਦੌੜੇ। ਡੰਡਿਆਂ ਦੇ ਨਾਲ ਇਹਨਾਂ ਦੀ ਛਿੱਤਰ ਪਰੇਡ ਕੀਤੀ ਗਈ। ਨਵੇਂ ਸਾਲ ਦੀ ਸ਼ੁਰੂਆਤ ਹੀ ਪੁਲਿਸ ਦੇ ਡੰਡਿਆਂ ਨਾਲ ਹੋ ਗਈ ਅਤੇ ਫਿਰ ਪੁਲਿਸ ਦੇ ਵੱਲੋਂ ਇਹਨਾਂ ਨੂੰ ਥਾਣੇ ਵਿੱਚ ਬੰਦ ਕਰ ਦਿੱਤਾ ਗਿਆ।